ਸਿੱਧੂ ਤੇ ਜੇ ਮਾੜੇ ਕੰਮ ਕਰੂਗਾ ਜਾਂ ਕੁਛ ਏਦਾਂ ਦੀਆਂ ਗੱਲਾਂ ਬੋਲੂਗਾ ਲੋਕਾਂ ਨੂੰ ਤਾਂ ਪਰਚਾ ਤਾਂ ਹੋਣਾ ਹੀ ਨੇ। ਪਰ ਲੁਧਿਆਣਾ ਮੇਂ ਇੱਕ ਨਿੱਜੀ ਫੰਕਸ਼ਨ ਕੇ ਦੌਰਾਨ ਮਸ਼ਹੂਰ ਪੰਜਾਬੀ ਸਿੰਗਰ ਔਰ ਅਦਾਕਾਰ ਸੰਸਾਰ ਸੰਧੂ ਨੇ ਸਿੱਧੂ ਮੂਸੇਵਾਲੇ ਕੇ ਬਾਰੇ ਮੇਂ ਕਿਆ ਕਹਾ, ਆਪ ਵੀ ਸੁਣੇ। ਜਿਹੜਾ ਭਾਜੀ ਕੀ ਉਹਦਾ ਕੀ ਨਾਮ ਲੈਣਾ ਹੈ ਹਨਾ, ਉਹ ਤਾਂ ਨਾ ਇੱਕ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਗੱਲ ਦੱਸਦਾ, ਇੱਕ ਪਰਿਵਾਰ ਹੁੰਦਾ ਹੈ ਹਨਾ, ਵਧੀਆ ਜੁੜਿਆ ਹੁੰਦਾ, ਸਾਂਝਾ ਪਰਿਵਾਰ ਹੁੰਦਾ, ਕਈ ਵਾਰੀ ਉਹਦੇ 'ਚ ਨਾ ਇੱਕ ਮਾੜੀ ਨੂੰਹ ਆ ਜਾਂਦੀ। ਭਾਈ ਗਲਤ ਗੱਲ ਹੈ, ਇੱਦਾਂ ਹਰ ਇੱਕ ਨੂੰ ਬੋਲਣਾ, ਚਲੋ ਕਿਸੇ ਇੱਕ ਨਾਲ ਆਪਣੀ ਚੱਲਦੀ ਹੈਗੀ ਹੈ ਨਾ ਗੱਲਬਾਤ ਕੋਈ ਚਲਾਈ ਜਾਓ, ਬਟ ਹਰ ਇੱਕ ਨਾਲ ਪੰਗੇ ਲਈ ਜਾਣਾ ਹਨਾ ਤੇ ਸਟੇਜ ਤੇ ਇੱਦਾਂ ਦੀਆਂ ਗੱਲਾਂ ਬੋਲਣੀਆਂ, ਤੇ ਹੁਣ ਲੋਕ ਕਹਿਣ ਦੇ ਅੱਗੇ ਕਹਿੰਦੇ ਜੀ ਵੀ ਦੂਜੇ ਸਿੰਗਰਾਂ ਨੂੰ ਉਹਦੇ ਨਾਲ ਕੰਪੇਅਰ, ਜਿਹੜੇ ਉਹਦੇ ਫੈਨ ਨੇ ਕਹਿਣ ਲੱਗ ਜਾਂਦੇ ਨੇਗੇ ਵੀ ਯਾਰ ਵੀ ਸਾਰੇ ਸਿੰਗਰ ਐਂ ਗਾਉਂਦੇ ਨੇਗੇ। ਇੱਕ ਤਾਂ ਹੁੰਦਾ ਯੂਟਿਊਬ ਤੇ ਸੌਂਗ ਆ ਗਿਆ ਹਨਾ, ਉਹ ਤਾਂ ਆਪਣੀ ਮਰਜ਼ੀ ਹੈ ਕਿ ਸੁਣਨਾ ਜਾਂ ਨਹੀਂ ਸੁਣਨਾ, ਇੱਕ ਸਟੇਜ ਤੇ ਲਾਈਵ ਸ਼ੋਅ ਚੱਲਦਾ ਹੈਗਾ, ਅੱਗੇ ਆਪਣੀਆਂ ਭੈਣਾਂ ਹੀ ਬੈਠੀਆਂ ਨੇ, ਆਪਣੀਆਂ ਮਾਵਾਂ ਹੀ ਬੈਠੀਆਂ ਨੇਗੀਆਂ, ਉਹਨਾਂ ਸਾਹਮਣੇ ਇੱਦਾਂ ਦੇ ਸ਼ਬਦ ਬੋਲਣੇ ਜੋ ਮੈਂ ਹੁਣ ਨਹੀਂ ਬੋਲ ਸਕਦਾ ਹਨਾ, ਤੇ ਥਾਪੀਆਂ ਮਾਰਨੀਆਂ, ਉਹ ਤਾਂ ਤੱਕੇ ਨਾਲ ਸੁਣਨਗੇ ਸਾਹਮਣੇ ਵਾਲੇ ਲੋਕ ਹਨਾ, ਤੇ ਇੱਕ ਯੂਟਿਊਬ ਤੇ ਆਪਣੀ ਮਰਜ਼ੀ ਹੈਗੀ, ਆਪਾਂ ਨਹੀਂ ਪਸੰਦ ਹੈਗਾ ਆਪਾਂ ਨੂੰ ਕੋਈ ਸੌਂਗ, ਆਪਾਂ ਅੱਗੇ ਕਰ ਦੂੰਗੇ ਸਿੱਧੂ ਤੇ ਜੇ ਮਾੜੇ ਕੰਮ ਕਰੂਗਾ ਜਾਂ ਕੁਛ ਇੱਦਾਂ ਦੀਆਂ ਗੱਲਾਂ ਬੋਲੂਗਾ ਲੋਕਾਂ ਨੂੰ ਤਾਂ ਪਰਚ ਤਾਂ ਹੋਣਾ ਹੀ ਨੇ। ਭਰਾ ਨਸੀਹਤ ਤਾਂ ਇੱਦਾਂ ਵੀਰੇ, ਇੱਕ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਾਂਗੇ, ਇੰਡਸਟਰੀ ਛੋਟੀ ਜਿਹੀ ਇੰਡਸਟਰੀ, ਇੱਕ ਪਿਆਰ ਪਰਿਵਾਰ ਹੈ ਇੱਕ ਹਨਾ, ਸਾਰਿਆਂ ਨਾਲ ਮਿਲ ਵਰਤ ਕੇ ਰਹੇ ਯਾਰ, ਉਹਦੇ ਸੀਨੀਅਰ ਨੇ ਬੱਬੂ ਮਾਨ ਭਾਜੀ ਹੋ ਗਏ, ਸਿੱਪੀ ਵੀਰਾ, ਸਾਰੇ ਵੀ ਯਾਰ ਇੱਕੋ ਹੀ ਰਾਹ ਲੈਣਾ ਉਹਨੇ ਹਨਾ, ਸਭ ਨੂੰ ਬੋਲੀ ਜਾਣਾ ਯਾਰ, ਤੂੰ ਇਹ ਤਾਂ ਦੇਖ ਲੈ ਵੀ ਜਿੱਡਾ ਤੂੰ ਹੈਗਾ ਆ ਹਨਾ, ਓਡੇ ਓਡੇ ਉਹਨਾਂ ਦੇ ਬੱਚੇ ਆ, ਤੂੰ ਸ਼ਾਇਦ ਉਦੋਂ ਤੈਨੂੰ ਨੱਕ ਪੂੰਝਣ ਦੀ ਅਕਲ ਨਹੀਂ ਹੋਣੀ ਜਦੋਂ ਇਹ ਗਾਉਣ ਲੱਗ ਗਏ ਸੀ, ਇਹ ਪ੍ਰੋਫੈਸ਼ਨ 'ਚ ਆ ਗਏ ਸੀ ਹਨਾ, ਸੋ ਥੋੜ੍ਹਾ ਜਿਹਾ ਯਾਰ ਦੇਖ ਕੇ ਹਨਾ ਉਹ ਕਰਨਾ ਚਾਹੀਦਾ ਉਹਨੂੰ, ਅੱਗੇ ਵਾਲੇ ਜਿੱਦਾਂ ਦਾ ਆਰਟਿਸਟ ਆ ਉੱਦਾਂ ਦਾ ਥੋੜ੍ਹਾ ਉਹਨੂੰ ਦੇਖਣਾ ਲਿਹਾਜ਼ ਕਰਨੀ ਚਾਹੀਦੀ ਹੈ। ਇੱਦਾਂ ਦੇ ਕੰਮ ਕਰੂਗਾ ਨਾ ਤਾਂ ਪਰਚ ਤਾਂ ਹੋਣਗੇ, ਜੋ ਮਾੜੇ ਕੰਮ ਕਰੂਗਾ ਉਹ ਪਰਚ ਤਾਂ ਹੋਣੇ ਹੀ ਨੇ, ਠੀਕ ਹੈ ਨਾ ਸਿੱਧੂ ਤੇ ਜੇ ਮਾੜੇ ਕੰਮ ਕਰੂਗਾ ਜਾਂ ਕੁਛ ਇੱਦਾਂ ਦੀਆਂ ਗੱਲਾਂ ਬੋਲੂਗਾ ਲੋਕਾਂ ਨੂੰ ਤਾਂ ਪਰਚ ਤਾਂ ਹੋਣੇ ਹੀ ਨੇ।